students, so now let us continue with the story written by Premchand. The name of the story is The Holy Panchayat, and in the beginning the writer talks about the deep friendship that was there between Jumman Sheikh and Algu Chaudhary. So they lived in the same village and they were very close friends since their childhood. Then the story talked about the aunt of Jumman Sheikh and how Jumman Sheikh had treated her very well because of the property that she had. And then after she had transferred that property to him, his behavior had changed. He and his wife had started misbehaving with her. You know, now we had come to the bottom of the page number 56. So I'll start from here. Second last paragraph, page number 56. The aunt tolerated this kind of talk as long as she could. So unnu bahut gallan sunan nu mildiyan sigiyan. Then she complained to Jumman. So fir unne Jumman nu shikayat laga ditti kyunki ohdi jehdi Jumman di wife sigi and the other members of the family, they misbehaved with the old woman. So unne fir shikayat laga ditti, but Jumman felt it would be unwise to interfere in the functioning of the officer on duty, the mistress of the house. Par Jumman ne ki laga ke ghar di malkan jehdi ki ohdi wife hai gi hai ohde kamma de vich bolna theek nahi hai. Yes, because he considered her to be the officer on duty, ki ghar di dekhbhal ohde hath vich hai. So is karke ohne he did not think it wise to interfere. Somehow things carried on like this for a few more days. At last one day the aunt said to Jumman, I don't think I can live with you any longer. Just give me a few rupees and I will cook my own food. So fir aunt ne ki kya ke main nahi reh sakdi tode naal kyunki mainu bahut gallan sunan nu mildiyan. So is karke unne ki kya ke mainu thode paise de do and I will cook my own food. Jumman answered rudely. Par Jumman ne agyo bahut hi buri tarah naal bolya, agyo di jawab ditta unne. Does money grow on trees here? So unne ki kya, pehla ohdi property sari apne naam karke fir unne ki kya ki paisa koi drakhtan te thoda ugda hai. Yeah? So the aunt pointed out politely. So we are at page number 57. My needs are very little, but I must make ends meet all the same. So ne ki kya ke meriyan zarooratan ta bahut thodiyan par fir vi main guzara karna hai. To make ends meet means guzara karna. Jumman answered with great seriousness, I had no idea that you were determined to live forever. Aur agge ohdi Jumman ne ohnu hor kharab jawab ditta. Ohne ki kya ke mainu nahi pata si ke tu sada layi jeena hega. So he again answered her very rudely. The aunt was upset. So naturally she was very upset. She threatened to go to the village panchayat. So unne tamki ditti. Jumman laughed to himself like a hunter does when he watches his prey walk towards the trap. Now prey da matlab ke shikar. So Jumman ne apne aap nu is tarah man hi man hasya jis tarah ke ek shikari hasda jo ki dekhda hai ki jehda shikar hai oh khud fasan ja reha hai. Yeah, because he knew that all the members of the panchayat were known to him and they would certainly decide in his favor. So is karke unhe onu farak nahi paya jadon aunt ne dhamki ditti ki main pind di panchayat kol jaungi. Yes, go to the panchayat, the matter must be settled. I too don't like these daily arguments. So unhe ki kya ki mainu vi roz di jehdi bahas hai gi arguments change lagde and you must go to the panchayat. Ikko wari mamla jehda hal ho jana chahida. Okay? So Jumman was being very unreasonable because he had got all the property that the aunt had and now he was behaving in a very evil manner, you may say, in a very rude manner. Jumman had no doubt who was going to win at the panchayat meeting. So unne fatafat kehta vi chal ja panchayat kol kyunki onu pakka pata si ke sare panchayat de members onu jaande. So
ਉਹਨੂੰ ਕੋਈ ਸ਼ੱਕ ਨਹੀਂ ਸੀ ਕਿ ਪੰਚਾਇਤ ਦੀ ਜੇ ਸਭਾ ਹੁੰਦੀ ਹੈ ਤਾਂ ਕੌਣ ਜਿੱਤੇਗਾ। ਆਫਟਰ ਆਲ ਹੂ ਵਾਸ ਦੇਅਰ ਇਨ ਆਲ ਦਾ ਨੀਅਰ ਬਾਈ ਵਿਲੇਜਸ ਹੂ ਵਾਸ ਨੋਟ ਅਬਲਾਈਜ ਟੂ ਜੁੰਮਨ ਇਨ ਮੈਨੀ ਵੇਜ਼। ਸੋ ਨੈਚੁਰਲੀ ਉਹ ਆਸ ਉਹਦੇ ਪਿੰਡ 'ਚ ਕੀ ਆਸ ਪਾਸ ਦੇ ਵੀ ਪਿੰਡਾਂ ਦੇ ਵਿੱਚ ਉਹਨੇ ਲੋਕਾਂ ਦੇ ਬਹੁਤ ਕੰਮ ਕੀਤੇ ਸੀਗੇ। ਸੋ ਆਲ ਦ ਮੈਨੀ ਵਰ ਦੇਅਰ ਇਨ ਦ ਨੀਅਰ ਬਾਈ ਵਿਲੇਜਸ ਮੈਨੀ ਕਿ ਉਹ ਕੀ ਕਹਿੰਦਾ ਕਿ ਕੋਈ ਇੱਦਾਂ ਦਾ ਵਿਅਕਤੀ ਸੀਗਾ ਹੀ ਨਹੀਂ ਜਿਹਨੇ ਕਿ ਜਿਹਦਾ ਕੰਮ ਕਦੀ ਜੁੰਮਨ ਨੇ ਨਾ ਕਰਕੇ ਦਿੱਤਾ ਹੋਵੇ। ਸੋ ਹੀ ਵਾਸ ਹੂ ਵਾਸ ਦੇਅਰ ਇਨ ਆਲ ਦ ਨੀਅਰ ਬਾਈ ਵਿਲੇਜਸ ਹੂ ਵਾਸ ਨੋਟ ਅਬਲਾਈਜ ਟੂ ਜੁੰਮਨ ਇਨ ਮੈਨੀ ਵੇਜ਼। ਸੋ ਸਾਰੇ ਉਹਦੇ ਵੱਲ ਕਿਸੇ ਨਾ ਕਿਸੇ ਤਰ੍ਹਾਂ ਨਾਲ ਉਹਦੇ ਅਹਿਸਾਨ ਦੇ ਨੀਚੇ ਸੀਗੇ। ਹੂਨ ਦਾ ਵਿਲੇਜ ਪੁਜ਼ੈਸ ਦ ਕਰੇਜ ਟੂ ਚੈਲੇਂਜ ਹਿਮ। ਸੋ ਪਿੰਡ 'ਚ ਕੌਣ ਸੀਗਾ ਜਿਹੜਾ ਕਿ ਉਹਨੂੰ ਉਹਦੇ ਖਿਲਾਫ ਗੱਲ ਕਰਦਾ, ਜਿਹੜਾ ਕਿ ਉਹਨੂੰ ਚੁਣੌਤੀ ਦਿੰਦਾ। ਇਟ ਵਾਸ ਨੋਟ ਏਂਜਲਸ ਫਰੋਮ ਹੈਵਨ ਹੂ ਵਰ ਗੋਇੰਗ ਟੂ ਪਾਰਟੀਸੀਪੇਟ ਇਨ ਦਾ ਪੰਚਾਇਤ। ਸੋ ਉਹਨੂੰ ਕੀ ਲੱਗਦਾ ਸੀਗਾ ਕਿ ਆਫਟਰ ਆਲ ਕੌਣ ਆਊਗਾ ਪੰਚਾਇਤ ਦੀ ਮੀਟਿੰਗ ਦੇ ਵਿੱਚ, ਜਾਂ ਉਹਦੇ ਪਿੰਡ ਦੇ ਪੰਚਾਇਤ ਦੇ ਮੈਂਬਰਸ ਆ ਜਾਣਗੇ, ਜਾਂ ਜੇ ਕੋਈ ਆਸ ਪਾਸ ਦੇ ਵੀ ਆ ਜਾਣਗੇ ਪਿੰਡਾਂ ਦੇ, ਤਾਂ ਨੈਚੁਰਲੀ ਉਹਨੂੰ ਕੀ ਲੱਗਦਾ ਸੀ ਕਿ ਐਵਰੀ ਬਡੀ ਇਜ਼ ਅੰਡਰ ਹਿਜ਼ ਓਬਲੀਗੇਸ਼ਨ, ਕਿ ਉਹਨੇ ਇੰਨੇ ਆਸਾਨ ਲੋਕਾਂ ਦੇ ਇੰਨੇ ਕੰਮ ਕੀਤੇ ਹੋਏ। ਸੋ ਕੋਈ ਉਹਨੂੰ ਕੀ ਲੱਗਾ ਕਿ ਆਫਟਰ ਆਲ ਕੋਈ ਫਰਿਸ਼ਤੇ ਤਾਂ ਉਤਰਨ ਨਹੀਂ ਲੱਗੇ ਸਵਰਗ ਤੋਂ ਜਿਹੜੇ ਕਿ ਪੰਚਾਇਤ ਦੇ ਵਿੱਚ ਆ ਕੇ ਫੈਸਲਾ ਕਰਨਗੇ। ਸੋ ਹੀ ਵਾਸ ਵੈਰੀ ਵੈਰੀ ਕੌਨਫੀਡੈਂਟ। ਇਨ ਦਾ ਡੇਜ਼ ਟੂ ਫੋਲੋ ਦਾ ਓਲਡ ਆਂਟ ਅ ਸਟਿੱਕ ਇਨ ਹਰ ਹੈਂਡ ਵੈਂਟ ਅਰਾਊਂਡ ਫਰੋਮ ਵਿਲੇਜ ਟੂ ਵਿਲੇਜ। ਸੋ ਉਸ ਤੋਂ ਬਾਅਦ ਜਿਹੜੀ ਆਂਟ ਸੀਗੀ ਉਹ ਪਿੰਡਾਂ 'ਚ ਘੁੰਮਣ ਲੱਗੀ ਸੋਟੀ ਪਕੜ ਕੇ, ਕਲੀਅਰ, ਉਹ ਅਪੀਲ ਕਰਨ ਲੱਗੀ ਲੋਕਾਂ ਨੂੰ। ਹਰ ਬੈਕ ਵਾਸ ਬੈਂਟ ਲਾਈਕ ਅ ਬਾਓ। ਸੋ ਉਹਦੀ ਜਿਹੜੀ ਪਿੱਠ ਸੀਗੀ ਉਹ ਕਮਾਨ ਦੀ ਤਰ੍ਹਾਂ ਝੁਕੀ ਹੋਈ ਸੀ, ਜਿਸ ਤਰ੍ਹਾਂ ਕਿ ਕਮਾਨ ਝੁਕੀ ਹੁੰਦੀ ਹੈ, ਜਿੱਦਾਂ ਤੀਰ ਕਮਾਨ ਦੇ ਵਿੱਚ ਜਿਸ ਤਰ੍ਹਾਂ ਕਿ ਕਮਾਨ ਦੀ ਸ਼ੇਪ ਹੁੰਦੀ ਹੈ, ਉੱਦਾਂ ਉਹਦੀ ਜਿਹੜੀ ਬੈਕ ਸੀਗੀ। ਬਿਕੋਜ਼ ਸ਼ੀ ਵਾਸ ਐਨ ਓਲਡ ਵੂਮਨ, ਐਵਰੀ ਸਟੈਪ ਸ਼ੀ ਟੁੱਕ ਵਾਸ ਪੇਨਫੁਲ। ਸੋ ਇਟ ਵਾਸ ਵੈਰੀ ਪੇਨਫੁਲ ਫੋਰ ਹਰ ਟੂ ਵਾਕ, ਇਟ ਵਾਸ ਵੈਰੀ ਡਿਫੀਕਲਟ ਫੋਰ ਹਰ ਟੂ ਵਾਕ ਬਿਕੋਜ਼ ਸ਼ੀ ਵਾਸ ਓਲਡ, ਝੁਕੀ ਹੋਈ ਸੀ ਉਹਦੀ ਪੂਰੀ ਬਾਡੀ। ਬਟ ਅ ਪ੍ਰੋਬਲਮ ਹੈਡ ਕਮ ਅਪ, ਇਟ ਵਾਸ ਨੈਸੈਸਰੀ ਟੂ ਸੋਲਵ ਇਟ। ਸੋ ਦੋ ਇਟ ਵਾਸ ਵੈਰੀ ਡਿਫੀਕਲਟ ਫੋਰ ਹਰ ਟੂ ਵਾਕ, ਬਟ ਉਹਨੂੰ ਕੀ ਲੱਗਦਾ ਸੀ ਦੈਟ ਅ ਪ੍ਰੋਬਲਮ ਹੈਜ਼ ਕਮ ਅਪ ਇਨ ਹਰ ਲਾਈਫ ਐਂਡ ਇਟ ਇਜ਼ ਐਂਡ ਸ਼ੀ ਮਸਟ ਸੋਲਵ ਇਟ। ਸੋ ਉਹਨੇ ਫਿਰ ਦ ਓਲਡ ਵੂਮੈਨ, ਹੁਣ ਨੈਕਸਟ ਦੇਖੋ ਪੈਰਾ, ਮਿਡਲ ਆਫ ਦ ਪੇਜ, ਪੇਜ ਨੰਬਰ 57। ਦ ਓਲਡ ਵੂਮੈਨ ਪੋਰਡ ਆਊਟ ਹਰ ਲੈਮੈਂਟ ਟੂ ਐਵਰੀ ਗੁੱਡ ਮੈਨ ਹੂ ਵਾਸ ਵਿਲਿੰਗ ਟੂ ਲਿਸਨ ਟੂ ਹਰ। ਸੋ ਜਿਹੜੀ ਓਲਡ ਵੂਮੈਨ ਸੀਗੀ ਉਹ ਜਿਹੜਾ ਵੀ ਕੋਈ ਵਿਅਕਤੀ ਉਹਦੇ ਨਾਲ ਉਹਦੀ ਗੱਲ ਸੁਣਦਾ ਸੀਗਾ, ਸ਼ੀ ਵਾਸ ਰੈਡੀ ਟੂ ਪੋਰ ਆਊਟ ਹਰ ਸਟੋਰੀ। ਸੋ ਆਪਣੀ ਦੁੱਖ ਦੀ ਕਥਾ ਉਹ ਸਭ ਨੂੰ ਸੁਣਾਉਂਦੀ ਸੀਗੀ। ਸੋ ਐਵਰੀ ਪਰਸਨ ਹੂ ਵਾਸ ਰੈਡੀ ਟੂ ਲਿਸਨ ਟੂ ਹਰ। ਸਮ ਟਰਾਈਡ ਟੂ ਕੰਸੋਲ ਹਰ ਐਂਡ ਪੁੱਟ ਹਰ ਆਫ। ਸੋ ਕੁਛ ਨੇ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ ਤਸੱਲੀ ਦੇ ਕੇ, ਕੁਛ ਨੇ ਉਹਨੂੰ ਕੰਸੋਲ ਕਰਨ ਦੀ ਕੋਸ਼ਿਸ਼ ਕੀਤੀ, ਤਸੱਲੀ ਦਿੱਤੀ, ਔਰ ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਟੂ ਪੁੱਟ ਸੰਬਡੀ ਆਫ ਦਾ ਮਤਲਬ ਵੀ ਕੀ ਹੁੰਦਾ, ਉਹਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਅਦਰਸ ਕਰਸਟ ਦ ਕਰੂਅਲ ਟਾਈਮਸ। ਸੋ ਕੁਛ ਨੇ ਕੀ ਕਿਹਾ ਕਿ ਸਮਾਂ ਹੀ ਕਿੰਨਾ ਖਰਾਬ ਆ ਗਿਆ ਕਿ ਹੁਣ ਕੀ ਕੀਤਾ ਜਾ ਸਕਦਾ। ਸੋ ਅਦਰਸ ਕਰਸਟ ਦ ਕਰੂਅਲ ਟਾਈਮਸ, ਕਿ ਕਲਯੁੱਗ ਆ ਗਿਆ ਹੈਗਾ, ਹੁਣ ਕੀ ਕੀਤਾ ਜਾ ਸਕਦਾ। ਸੋ ਲੋਕਾਂ ਨੇ ਉਹਨੂੰ ਇੱਦਾਂ ਹੀ ਬਹਿਲਾਉਣ ਦੀ ਕੋਸ਼ਿਸ਼ ਕੀਤੀ। ਦੇ ਐਡਮੋਨਿਸ਼ਡ ਹਰ। ਸੋ ਕਈਆਂ ਨੇ ਉਹਨੂੰ ਥੋੜ੍ਹਾ ਜਿਹਾ ਉਹਨੂੰ ਵਾਰਨ ਵੀ ਕੀਤਾ, ਉਹਨੂੰ ਡਾਂਟਿਆ ਵੀ। ਸੋ ਯੂ ਹੈਵ ਵਨ ਫੁੱਟ ਇਨ ਦਾ ਗਰੇਵ ਹੀਅਰ ਟੂਡੇ ਐਂਡ ਗੋਨ ਟੂਮੋਰੋ। ਸੋ ਉਹਨੂੰ ਕੀ ਕਹਿੰਦੇ ਸੀ ਕਿ ਤੇਰੇ ਤਾਂ ਕਬਰ 'ਚ ਪੈਰ ਹੈਗੇ ਆ, ਤੂੰ ਕਿਉਂ ਇੰਨਾ ਜ਼ਿਆਦਾ ਇਸ ਲੜਾਈ ਨੂੰ ਲੜਨਾ ਚਾਹੁੰਦੀ ਹੈ। ਸੋ ਯੂ ਹੈਵ ਵਨ ਫੁੱਟ ਇਨ ਦਾ ਗਰੇਵ ਹੀਅਰ ਟੂਡੇ ਗੋਨ ਟੂਮੋਰੋ। ਸੋ ਤੂੰ ਅੱਜ ਇੱਥੇ ਹੈ, ਕੱਲ੍ਹ ਪਤਾ ਨਹੀਂ, ਕਿਉਂਕਿ ਯੂ ਆਰ ਐਨ ਓਲਡ ਵੂਮੈਨ, ਬਟ ਯੂ ਕਾਂਟ ਸਟੋਪ ਯੂਅਰ ਗਰੀਡ। ਸੋ ਕੁਛ ਨੇ ਉਹਨੂੰ ਕੀ ਕਿਹਾ ਕਿ ਤੂੰ ਇੰਨੀ ਲਾਲਚੀ ਕਿਉਂ ਹੋਈ ਹੋਈ ਹੈ, ਜੇ ਫਿਰ ਕੀ ਹੋ ਗਿਆ ਜਦੋਂ ਤੂੰ ਪੈਸੇ ਦੇ ਦਿੱਤੇ ਉਹਨੂੰ। ਸੋ ਕੁਛ ਨੇ ਉਹਨੂੰ ਕੀ ਕਿਹਾ ਕਿ ਤੇਰੇ ਵਿੱਚ ਲਾਲਚ ਨਹੀਂ ਮੁੱਕਦਾ, ਵਾਟ ਆਰ ਯੂ ਆਫਟਰ ਵੂਮੈਨ। ਸੋ ਕੁਛ ਨੇ ਕਿਹਾ ਕਿ ਤੈਨੂੰ ਚਾਹੀਦਾ ਕੀ ਹੈ, ਜਸਟ ਈਟ ਯੂਅਰ ਰੋਟੀ ਐਂਡ ਪ੍ਰੇ ਟੂ ਗੋਡ, ਵਾਟ ਡੂ ਯੂ ਵਾਂਟ ਵਿਦ ਲੈਂਡਸ ਐਂਡ ਕਰੋਪਸ। ਸੋ ਉਹਨੂੰ ਕੀ ਕਿਹਾ ਕਿ ਤੈਨੂੰ ਕੀ ਚਾਹੀਦਾ ਜ਼ਮੀਨਾਂ ਤੋਂ, ਅਤੇ ਤੈਨੂੰ ਕੀ ਚਾਹੀਦਾ ਫਸਲਾਂ ਤੋਂ, ਤੂੰ ਆਪਣੀ ਰੋਟੀ ਖਾ ਅਤੇ ਰੱਬ ਦਾ ਨਾਮ ਲੈ। ਦੇਅਰ ਵਾਸ ਸਮ ਹੂ ਫਾਊਂਡ ਦਿਸ ਅਮਿਊਜ਼ਿੰਗ। ਸੋ ਕੁਛ ਨੇ ਇਹ ਗੱਲ ਬੜੀ ਹਾਸੇ ਵਾਲੀ ਲੱਗਦੀ ਸੀ। ਬੈਂਟ ਬੈਕ, ਸੰਕਨ ਚੀਕਸ, ਵਾਈਟ ਹੇਅਰ। ਸੋ ਕੁਛ ਨੂੰ ਉਹਦੇ ਵੱਲ ਦੇਖ ਕੇ ਹਾਸਾ ਆਉਂਦਾ ਸੀ ਕਿ ਝੁਕੀ ਹੋਈ ਕਮਰ ਹੈ, ਸੰਕਨ ਚੀਕਸ ਹੈ, ਜਿਹੜੀਆਂ ਗੱਲਾਂ ਉਹ ਅੰਦਰ ਨੂੰ ਬੜੀਆਂ ਹੋਈਆਂ,
वाइट हेयर है, चिट्टे वाल है, देर वर वेरी फ्यू हु वर लॉ अबाइडिंग काइंड एंड कंसिडरेट, बहुत घट सके जेडे के सच का साथ देने वाले सके, लॉ अबाइडिंग मीनस जेडे के कानून मनन वाले सी एंड हु वर काइंड जेडे दयालु सी एंड कंसिडरेट जेडे के ओदी तकलीफ नू समझदे सिगे, उन्हां नू दुख लगदा सी, वेरी फ्यू वर देयर हु लिसन अटेंटिवली टू द सैड स्टोरी एंड ऑफर्ड हर कॉन्सोलेशन, सो दे वर वेरी फ्यू हु लिसन केयरफुली टू हर सैड स्टोरी एंड ट्राई टू कंसोल हर, कि उन्हों बहुत घट सके जेडे कि उन्हों तसली देने वाले सिगे। इन द एंड शी रीच्ड अलगू चौधरी, सो एंड विचों फिर किदे कोल पहुंची, अलगू चौधरी कोल, शी पुट डाउन हर स्टिक, सैट डाउन एंड रेस्टेड, सो उन्हें अपनी स्टिक नीचे रखी तो उत्थे जाके वो अलगू दे कोल बैठ गई। सन यू टू मस्ट कम टू द पंचायत मीटिंग इफ ओनली फॉर अ फ्यू मिनट्स, सो उन्हें की क्या कि पंचायत की मीटिंग है, यू मस्ट कम देयर, बेशक कुछ समय वास्ते बट यू मस्ट कम देयर, देयर विल बी मैनी अदर्स फ्रॉम द विलेज हु विल बी अटेंडिंग द पंचायत, वाई डू यू वॉन्ट मी टू गो, सो अगियों दी उन्हें की क्या अलगू ने कि किन्ने लोग होंगे जेड़े के ਜਿਹੜੇ ਕਿ ਉੱਥੇ ਹੋਣਗੇ, ਸੋ ਵਾਈ ਡੂ ਯੂ ਵਾਂਟ ਮੀ ਟੂ ਗੋ, ਆਈ ਹੈਵ ਟੋਲਡ ਮਾਈ ਸੈਡ ਸਟੋਰੀ ਟੂ ਐਵਰੀਬਡੀ ਸ਼ੀ ਸੈਟ, ਨਾਓ ਇਟ ਇਜ਼ ਅਪ ਟੂ ਦੈਮ ਟੂ ਕਮ ਔਰ ਨੋਟ, ਸੋ ਉਹਨੇ ਕੀ ਕਿਹਾ ਕਿ ਮੈਂ ਆਪਣੀ ਕਹਾਣੀ ਸਭ ਨੂੰ ਸੁਣਾਈ ਹੈ, ਹੁਣ ਜਿਹੜਾ ਵੀ ਆਏਗਾ ਉਹਦੀ ਮਰਜ਼ੀ ਹੈ, ਆਈ ਵਿਲ ਕਮ ਅਲੋਂਗ ਬਟ ਆਈ ਵੋਂਟ ਓਪਨ ਮਾਈ ਮਾਊਥ ਡਿਊਰਿੰਗ ਦਾ ਪੰਚਾਇਤ, ਸੋ ਅਲਗੂ ਨੇ ਕੀ ਕਿਹਾ ਕਿ ਮੈਂ ਆ ਜਾਊਂਗਾ ਪਰ ਮੈਂ ਕਹੂੰਗਾ ਨਹੀਂ ਕੁਛ ਵੀ ਜਦੋਂ ਪੰਚਾਇਤ ਦੀ ਸਭਾ ਚੱਲ ਰਹੀ ਹੋਊਗੀ, ਆਈ ਵਿਲ ਨੋਟ ਸੇ ਐਨੀਥਿੰਗ, ਬਟ ਵਾਈ ਸ਼ੀ ਆਸਕਡ, ਵੋਟ ਆਂਸਰ ਕੈਨ ਆਈ ਗਿਵ ਟੂ ਦਿਸ, ਇਟਸ ਮਾਈ ਵਿਸ਼, ਸੋ ਅੱਗੇ ਅਲਗੂ ਨੇ ਕੀ ਕਿਹਾ ਕਿ ਮੈਂ ਇਹਦਾ ਕੋਈ ਜਵਾਬ ਨਹੀਂ ਦੇਣਾ, ਮੇਰੀ ਮਰਜ਼ੀ ਹੈ, ਜੁੰਮਨ ਇਜ਼ ਐਨ ਓਲਡ ਫਰੈਂਡ ਆਫ ਮਾਈਨ ਐਂਡ ਆਈ ਕਾਂਟ ਅਫੋਰਡ ਟੂ ਸਪੋਇਲ ਮਾਈ ਰਿਲੇਸ਼ਨਸ਼ਿਪ ਵਿਦ ਹਿਮ, ਸੋ ਉਹਨੇ ਕੀ ਕਿਹਾ ਕਿ ਉਹਦਾ ਮੇਰਾ ਫਰੈਂਡ ਹੈਗਾ, ਸੋ ਮੈਂ ਆਪਣਾ ਰਿਲੇਸ਼ਨ ਉਹਦੇ ਨਾਲ ਖਰਾਬ ਨਹੀਂ ਕਰਨਾ, ਵਿਲ ਯੂ ਟਰਨ ਯੂਅਰ ਬੈਕ ਟੂ ਜਸਟਿਸ ਫੋਰ ਫੀਅਰ ਆਫ ਰੋਇਨਿੰਗ ਯੂਅਰ ਫਰੈਂਡਸ਼ਿਪ, ਸੋ ਅੱਗੇ ਉਹਦੀ ਓਲਡ ਲੇਡੀ ਨੇ ਕੀ ਕਿਹਾ ਕਿ ਕੀ ਤੂੰ ਨਿਆਏ ਦਾ ਸਾਥ ਨਹੀਂ ਦੇਵੇਂਗਾ, ਸਿਰਫ ਆਪਣੀ ਦੋਸਤੀ ਨੂੰ ਬਚਾਉਣ ਵਾਸਤੇ ਕੀ ਤੂੰ ਨਿਆਏ ਦਾ ਸਾਥ ਨਹੀਂ ਦੇਵੇਂਗਾ, ਵੀ ਹੈਵ ਅ ਟੈਂਡੈਂਸੀ ਨੋਟ ਟੂ ਬੋਦਰ ਅਬਾਊਟ ਆਵਰ ਰਿਲੀਜੀਅਸ ਟ੍ਰੈਡੀਸ਼ਨਸ, ਵੀ ਵੁੱਡ ਇਵਨ ਲੈਟ ਦੈਮ ਬੀ ਡਿਸਟਰੋਇਡ, ਸੋ ਵੀ ਆਲ ਆਫ ਅਸ ਹੈਵ ਵੀ ਹੈਵ ਐਨ ਇਨਕਲੀਨੇਸ਼ਨ ਟੂਵਰਡਸ ਨੋਟ ਬੋਦਰਿੰਗ ਅਬਾਊਟ ਆਵਰ ਰਿਲੀਜੀਅਸ ਟ੍ਰੈਡੀਸ਼ਨ, ਸੋ ਅਸੀਂ ਉੱਦਾਂ ਨਹੀਂ ਇੰਨਾ ਧਿਆਨ ਦਿੰਦੇ ਆਪਣੀ ਕੋਈ ਧਰਮ ਕਰਮ ਦੀ ਗੱਲ 'ਤੇ, ਕਲੀਅਰ, ਔਰ ਕੋਈ ਕੁਛ ਗਲਤੀ ਵੀ ਕਰੀ ਜਾਵੇ ਵੀ ਡੂ ਨੋਟ ਬੋਦਰ, ਇਹ ਉਹ ਹਿਊਮਨ ਨੇਚਰ ਦੀ ਗੱਲ ਕਰ ਰਿਹਾ, ਕਲੀਅਰ, ਕਿ ਜਨਰਲੀ ਵੀ ਡੂ ਨੋਟ ਬੋਦਰ ਅਬਾਊਟ ਦ ਵੀ ਜਨਰਲੀ ਵੀ ਡੂ ਨੋਟ ਬੋਦਰ ਅਬਾਊਟ ਆਵਰ ਰਿਲੀਜੀਅਸ ਟ੍ਰੈਡੀਸ਼ਨਸ, ਧਰਮ ਕਰਮ ਵੱਲ ਅਸੀਂ ਇੰਨਾ ਜ਼ਿਆਦਾ ਧਿਆਨ ਨਹੀਂ ਦਿੰਦੇ, ਬਟ ਵੀ ਆਰ ਆਲਵੇਜ਼ ਅਰਾਊਜ਼ਡ ਵੈਨ ਅ ਚੈਲੇਂਜ ਇਜ਼ ਥਰੋਨ ਐਟ ਆਵਰ ਫੇਸਿਸ, ਪਰ ਜੇ ਸਾਨੂੰ ਕੋਈ ਇੱਦਾਂ ਕਵੇ ਵੀ ਤੂੰ ਸੱਚ ਦਾ ਸਾਥ ਨਹੀਂ ਦੇਵੇਂਗਾ ਤਾਂ ਨੈਚੁਰਲੀ ਅਸੀਂ ਥੋੜ੍ਹਾ ਜਿਹਾ ਇੱਕਦਮ ਸੋਚਣ ਲੱਗ ਪੈਂਦੇ ਹਾਂ। ਅਲਗੂ ਹੈਡ ਨੋ ਰਿਪਲਾਈ ਟੂ ਹਰ ਕੁਐਸਚਨ ਬਟ ਹਰ ਵਰਡਸ ਕੈਪਟ ਰਿਜ਼ਾਊਂਡਿੰਗ ਇਨ ਹਿਸ ਮਾਈਂਡ, ਸੋ ਉਹਨੇ ਜਦੋਂ ਕਿਹਾ ਵੀ ਤੂੰ ਨਿਆਂ ਦਾ ਧਰਮ ਦਾ ਸਾਥ ਨਹੀਂ ਦੇਵੇਂਗਾ, ਸੋ ਉਹਨੂੰ ਉਹਦੇ ਕੋਲ ਕੋਈ ਜਵਾਬ ਨਹੀਂ ਸੀ, ਪਰ ਉਹਨੂੰ ਉਹ ਜਿਹੜੀ ਉਹਦੀ ਆਵਾਜ਼ ਉਹਦੀ ਜਿਹੜੀ ਗੱਲ ਸੀਗੀ ਉਹ ਉਹਦੇ ਦਿਮਾਗ ਦੇ ਵਿੱਚ ਬੈਠ ਗਈ, ਬਾਰ ਬਾਰ ਉਹਦੇ ਕੰਨਾਂ 'ਚ ਉਹਦੀ ਆਵਾਜ਼ ਗੂੰਜਣ ਲੱਗੀ। ਦੇਖੋ, ਅਲਗੂ ਹੈਡ ਨੋ ਰਿਪਲਾਈ, ਰਿਪਲਾਈ ਮੀਨਸ ਆਂਸਰ ਟੂ ਹਰ ਕੁਐਸਚਨ ਬਟ ਹਰ ਵਰਡਸ ਕੈਪਟ ਰਿਜ਼ਾਊਂਡਿੰਗ ਇਨ ਹਿਸ ਮਾਈਂਡ, ਪਰ ਉਹਦੀ ਜਿਹੜੀ ਗੱਲ ਉਹਦੇ ਜਿਹੜੇ ਸ਼ਬਦ ਸੀਗੇ ਉਹ ਉਹਦੇ ਕੰਨਾਂ ਦੇ ਵਿੱਚ ਗੂੰਜਣ ਲੱਗੇ। ਵਿਲ ਯੂ ਟਰਨ ਯੂਅਰ ਬੈਕ ਟੂ ਜਸਟਿਸ ਫੋਰ ਫੀਅਰ ਆਫ ਰੋਇਨਿੰਗ ਯੂਅਰ ਫਰੈਂਡਸ਼ਿਪ, ਸੋ ਜਿਹੜੇ ਉਹਨੇ ਇਹ ਸ਼ਬਦ ਕਹੇ ਸੀ ਉਹਦੇ ਹਮੇਸ਼ਾ ਕੰਨਾਂ 'ਚ ਗੂੰਜਦੇ ਰਹਿੰਦੇ ਸੀਗੇ, ਉਹਨੂੰ ਮਤਲਬ ਇਹ ਗੱਲ ਉਹਦੇ ਇੱਕਦਮ ਮਨ ਨੂੰ ਲੱਗ ਗਈ ਔਰ ਉਹਨੂੰ ਬੁਰਾ ਲੱਗਾ। ਸੋ ਨਾਓ ਆਈ ਮੇਕ ਐਨ ਐਂਡ ਐਂਡ ਵਿਲ ਕੰਟੀਨਿਊ ਵਿਦ ਦਿਸ ਇਨ ਦ ਨੈਕਸਟ ਲੈਕਚਰ, ਐਂਡ ਆਈ ਨੋ ਇਟ ਇਜ਼ ਐਨ ਈਜ਼ੀ ਸਟੋਰੀ।